ਅਗਲੇ ਦਿਨੀ ਲੁਧਿਆਣਾ ਤੋਂ ਹਜ਼ੂਰ ਸਾਹਿਬ ਗਈ ਸੰਗਤ ਜੋ ਕਰੋਨਾ ਵਾਇਰਸ ਕਰਕੇ ਹਜ਼ੂਰ ਸਾਹਿਬ ਫਸ ਗਈ ਸੀ ਤੇ ਉਹਨਾਂ ਦਾ ਆਉਣਾ ਮੁਸ਼ਕਲ ਹੋ ਗਿਆ ਸੀ। ਗੱਲ ਕਰਦੇ ਹਾਂ ਜਰਨੈਲ ਸਿੰਘ ਸ਼ਿਮਲਾਪੁਰੀ ਨਾਲ ਜੋ ਹਜ਼ੂਰ ਸਾਹਿਬ ਤੋਂ ਆਏ ਨੇ ਅੱਜ ਸਿਵਲ ਹਸਪਤਾਲ ਲੁਧਿਆਣਾ ਵਿੱਚ। ਜੀ ਸਰ, ਕੀ ਨਾਮ ਹੈ ਸਰ? ਪ੍ਰੀਤਮ ਸਿੰਘ ਜੀ। ਕਿਹੜੇ ਪਿੰਡ ਤੋਂ ਸਰ? ਸ਼ਿਮਲਾਪੁਰੀ ਲੁਧਿਆਣਾ। ਜੀ, ਹਜ਼ੂਰ ਸਾਹਿਬ ਤੋਂ ਆਏ ਆ ਤੁਸੀਂ? ਜੀ। ਅਤੇ ਕਿੱਦਾਂ ਦਾ ਰਿਹਾ ਸਫ਼ਰ ਜੀ? ਉੱਥੇ ਤੁਸੀਂ ਕਰੋਨਾ 'ਚ ਫਸ ਗਏ ਸੀਗੇ ਅਤੇ ਕੀ ਕਿੱਦਾਂ ਦਾ ਰਿਹਾ ਤਜਰਬਾ ਇਹ? ਅਸੀਂ ਕਰੋਨਾ 'ਚ ਨਹੀਂ ਫਸੇ ਹੈਗੇ, ਉੱਥੇ ਬਿਲਕੁਲ ਗੁਰੂ ਘਰ ਦੀ ਸੰਗਤ ਸੀਗੀ ਔਰ ਰੋਜ਼ਾਨਾ ਸਾਡਾ ਚੈੱਕਅਪ ਹੁੰਦਾ ਸੀ ਔਰ ਕੋਈ ਉਹਦੇ ਵਿੱਚ ਪੋਜ਼ਿਟਿਵ ਨਹੀਂ ਨਿਕਲਿਆ। ਸਾਰੀ ਸੰਗਤ ਬਿਲਕੁਲ ਨੋਰਮਲ ਵਾਪਸ ਆਈ ਹੈ ਜੀ, ਚੜ੍ਹਦੀ ਕਲਾ ਜੀ। ਅਤੇ ਅੱਜ ਲੁਧਿਆਣੇ ਸਿਵਲ ਹਸਪਤਾਲ 'ਚ ਕਿਵੇਂ ਆਏ? ਸਿਵਲ ਹਸਪਤਾਲ 'ਚ ਸਾਨੂੰ ਇਕਬਾਲ ਸਿੰਘ ਸੰਧੂ ADCP ਦਾ ਫੋਨ ਆਇਆ ਸੀਗਾ ਵੀ ਜਿਹੜੀ ਸੰਗਤ ਹਜ਼ੂਰ ਸਾਹਿਬ ਤੋਂ ਆਈ ਹੈ ਅਤੇ ਵੀ ਉਹ ਆਪਣਾ ਸਿਵਲ ਹਸਪਤਾਲ 'ਚ ਚੈੱਕਅਪ ਕਰਾਓ ਜੀ। ਲੁਧਿਆਣੇ ਦੇ ਕਿੰਨੇ ਕੁ ਲੋਕ ਨੇ ਜਿਹੜੇ ਤੁਹਾਡੇ ਨਾਲ ਹਜ਼ੂਰ ਸਾਹਿਬ ਗਏ ਸੀ ਲੁਧਿਆਣੇ ਜ਼ਿਲ੍ਹੇ ਦੇ? ਲੁਧਿਆਣੇ ਜ਼ਿਲ੍ਹੇ ਦੇ ਨਹੀਂ, ਖਾਸ ਪ੍ਰੋਪਰ ਲੁਧਿਆਣੇ ਤੋਂ ਅਸੀਂ ਮਤਲਬ 15 ਮੈਂਬਰ ਗਏ ਸੀ ਜੀ, ਇੱਕੋ ਹੀ ਮਹੱਲੇ ਦੇ ਅਸੀਂ ਜੀ। ਅਤੇ ਸਾਰੇ ਸਹੀ ਸਲਾਮਤ ਨੇ? ਵਾਹਿਗੁਰੂ ਜੀ ਕਿਰਪਾ। ਸਹੀ ਸਲਾਮਤ ਨੇ ਜੀ, ਵੇਰੀ ਗੁੱਡ ਵੈਲਫੇਅਰ ਪੂਰੇ ਜੀ। ਅਤੇ ਕੋਈ ਸੰਗਤ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਜਿਹੜੀ ਸੰਗਤ ਡਰੀ ਬੈਠੀ ਸੀ ਹਜ਼ੂਰ ਸਾਹਿਬ ਪਤਾ ਨਹੀਂ ਕਿਵੇਂ ਹੋਇਆ ਉਹਨਾਂ ਨਾਲ ਕਿੱਦਾਂ ਹੋਇਆ? ਦੇਖੋ, ਸੰਗਤ ਜਿਹੜੇ ਹਜ਼ੂਰ ਸਾਹਿਬ ਜਿਹੜੀ ਸੀਗੀ ਉੱਥੇ ਕੋਈ ਕਿਸੇ ਸੰਗਤ ਨੂੰ ਕੋਈ ਪ੍ਰੋਬਲਮ ਨਹੀਂ ਗੀ। ਬਾਬਾ ਜੀ ਦੀ ਵੀ ਬਹੁਤ ਜ਼ਿਆਦਾ ਉੱਥੇ ਯੋਗਦਾਨ ਆ ਉਹਨਾਂ ਦਾ ਸੰਗਤ ਵਾਸਤੇ। ਲੰਗਰ ਦਾ ਬਹੁਤ ਪ੍ਰਬੰਧ, ਅਕੋਮੋਡੇਸ਼ਨ ਦਾ ਬਹੁਤ ਵਧੀਆ ਪ੍ਰਬੰਧ ਔਰ ਦਵਾਈ ਬੂਟੀ ਦਾ ਵੀ ਬਹੁਤ ਵਧੀਆ ਪ੍ਰਬੰਧ ਔਰ ਕੋਈ ਵੀ ਉੱਥੇ ਪੋਜ਼ਿਟਿਵ ਨਹੀਂ ਨਿਕਲਿਆ ਬੰਦਾ ਜੀ। ਪੰਜਾਬ ਸਰਕਾਰ ਨੇ ਆਪਣੀਆਂ ਬੱਸਾਂ ਭੇਜ ਕੇ ਤੁਹਾਨੂੰ ਮੰਗਾਇਆ ਕਿ ਪੰਜਾਬ ਸਰਕਾਰ ਦਾ ਧੰਨਵਾਦ? ਪੰਜਾਬ ਸਰਕਾਰ ਦਾ ਵੀ ਬਹੁਤ ਧੰਨਵਾਦ ਆ, ਉਹਨਾਂ ਨੇ ਵੀ ਆਪਣਾ ਜੋ ਯੋਗਦਾਨ ਦਿੱਤਾ ਤਾਂ ਅਸੀਂ ਉਹਦੀ ਵੀ ਸਲਾਹਨਾ ਕਰਦੇ ਹਾਂ। ਲੇਕਿਨ ਸਾਨੂੰ ਉੱਥੋਂ ਬਾਬਾ ਜੀ ਨਰਿੰਦਰ ਸਿੰਘ ਹੋਣਾ ਨੇ ਸਾਨੂੰ 15 ਮੈਂਬਰਾਂ ਵਾਸਤੇ ਸਪੈਸ਼ਲ ਬੱਸ ਉੱਥੋਂ ਭੇਜੀ ਸੀ ਲੁਧਿਆਣੇ ਵਾਸਤੇ ਜੀ, ਅਤੇ ਅਸੀਂ ਉਹਦੇ ਵਿੱਚ ਹੀ ਆਏ ਜੀ। ਅਤੇ ਸੰਗਤ ਨੂੰ ਕੋਈ ਅਪੀਲ? ਸੰਗਤ ਨੂੰ ਅਪੀਲ ਹੈਗੀ ਆ ਵੀ ਜਿਹੜਾ ਇਸ ਵੇਲੇ ਮਾਹੌਲ ਚੱਲ ਰਿਹਾ ਵਾ ਅਤੇ ਉਹਦੇ ਵਾਸਤੇ ਆਪਣੀ ਇਤਿਹਾਸ ਰੱਖੋ ਔਰ ਜੋ ਵੀ ਹਦਾਇਤਾਂ ਨੇ ਗੌਰਮੈਂਟ ਦੀਆਂ ਜਾਂ ਸਿਵਲ ਹੋਸਪਿਟਲ ਦੇ ਪ੍ਰਬੰਧਕਾਂ ਦੀਆਂ ਜੋ ਹਦਾਇਤਾਂ ਨੇ ਉਹਨਾਂ ਦਾ ਪਾਲਣ ਕਰੋ ਜੀ। ਥੈਂਕ ਯੂ ਸਰ। ਓਕੇ।